ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਅਤੇ ਅੱਜ ਇੱਕ ਬਹੁਤ ਹੀ ਖੁਸ਼ੀ ਭਰੀ ਖਬਰ ਜੀ, ਕਿਸਾਨ ਵੀਰਾਂ ਵਾਸਤੇ, ਦੁਕਾਨਦਾਰਾਂ ਵਾਸਤੇ। ਅਤੇ ਕਿਰਪਾ ਕਰਕੇ ਲਾਲ ਬਟਨ ਦਾ ਨਿਸ਼ਾਨ ਦਬਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਬੈੱਲ ਆਈਕੋਨ ਦਬਾ ਦਿਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅਤੇ ਦੋਸਤੋ, ਜਿਵੇਂ ਕਿ ਭਵਿੱਖ ਨਿਧੀ ਸੰਗਠਨ ਦੇ ਕਰਮਚਾਰੀਆਂ ਦੀ ਜਿਹੜੀ ਤਨਖਾਹ ਹੈ, ਉਸ ਦੇ ਨਾਲ ਨਾਲ ਉਸਦੀ ਉਹਨਾਂ ਦੀ ਪੈਨਸ਼ਨ ਦੇ ਵਿੱਚ ਜਿਹੜਾ ਵਾਧਾ ਕੀਤਾ ਗਿਆ, ਜਿਹੜਾ ਸਰਵਉੱਚ ਅਦਾਲਤ ਦੇ ਜਿਹੜੇ ਨਿੱਜੀ ਕਰਮਚਾਰੀ ਨੇ, ਅਤੇ ਜਿਵੇਂ ਕਿ ਪਹਿਲਾਂ ਉਹਨਾਂ ਨੂੰ ਪੈਨਸ਼ਨ ਜਿਹੜੀ ਇਹ 7500 ਰੁਪਏ ਤੱਕ ਮਿਲਦੀ ਸੀ, ਅਤੇ ਹੁਣ ਉਹ 45,000 ਰੁਪਏ ਤੱਕ ਪੈਨਸ਼ਨ ਮਿਲੇਗੀ। ਤੋ ਇਸ ਦੇ ਨਾਲ ਹੀ ਜਿਹੜੇ ਸਾਡੇ ਕਿਸਾਨ ਵੀਰ ਨੇ, ਉਹਨਾਂ ਨੂੰ ਵੀ ਖੁਸ਼ੀ ਪੂਰੀ ਤਰ੍ਹਾਂ ਹੋਣੀ ਚਾਹੀਦੀ ਹੈ ਜੀ, ਕਿਉਂਕਿ ਮੋਦੀ ਸਰਕਾਰ ਜਿਹੜੀ ਹੈ, ਉਹਨਾਂ ਨੇ ਵੀ ਕਿਹਾ ਵੀ ਅਸੀਂ ਜਿਹੜੀ ਕਿਸਾਨਾਂ ਨੂੰ ਪੈਨਸ਼ਨ ਜਿਹੜੀ ਹੈ ਲਾਗੂ ਕਰਾਂਗੇ, ਅਤੇ ਨਾਲ ਹੀ ਉਹਨਾਂ ਨੇ ਕਿਹਾ ਵੀ ਅਸੀਂ ਹਰ ਸਾਲ ਜਿਹੜਾ 6,000 ਰੁਪਇਆ ਵੀ ਦੇਣਾ। ਅਤੇ ਦੋਸਤੋ, ਜਿਵੇਂ ਕਿ ਕੁਛ ਦਿਨ ਪਹਿਲਾਂ ਹੀ ਜਿਹੜੀ ਕਾਂਗਰਸ ਪਾਰਟੀ ਹੈ, ਉਹਨਾਂ ਨੇ ਵੀ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਵਾਅਦਾ ਕੀਤਾ ਕਿ ਜਿਹੜੀ ਘੱਟੋ ਘੱਟ ਆਮਦਨ ਉਹਦੇ ਨਾਲ 72,000 ਰੁਪਇਆ ਜਿਹੜੀ ਹੈ, ਜੇ ਉਹਨਾਂ ਦੀ ਸਰਕਾਰ ਬਣਦੀ ਉਹ ਵੀ ਦੇਣਗੇ। ਜਿਹੜੇ ਗਰੀਬੀ ਰੇਖਾ ਤੋਂ ਥੱਲੇ ਪਰਿਵਾਰ ਨੇ ਜਾਂ ਕਾਫੀ ਜ਼ਿਆਦਾ ਜਿਨ੍ਹਾਂ ਦੀ ਆਮਦਨ ਘੱਟ ਹੈ, ਅਤੇ ਕਿਸਾਨ ਵੀਰੋ, ਦੋਹਾਂ ਪਾਰਟੀਆਂ ਦੇ ਏਜੰਡੇ 'ਚ ਕਿਸਾਨਾਂ ਨੂੰ ਹੁਣ ਵਿਸ਼ੇਸ਼ ਥਾਂ ਦਿੱਤੀ ਗਈ ਹੈ। ਕਾਂਗਰਸ ਵੱਲੋਂ ਰਾਜ ਪੱਧਰ 'ਤੇ ਕਿਸਾਨਾਂ ਦੇ ਕਰਜ਼ੇ ਮੁਆਫ਼ੀ ਦੇ ਐਲਾਨ ਤੋਂ ਇਲਾਵਾ ਇਸ ਵਾਰ ਵੱਡਾ ਐਲਾਨ ਕਰਦੇ ਉਹਨਾਂ ਲਈ ਵੱਖਰਾ ਬਜਟ ਪੇਸ਼ ਕਰਨ ਦਾ ਵਾਅਦਾ ਕੀਤਾ ਗਿਆ, ਅਤੇ ਕਿਸਾਨਾਂ ਨੂੰ ਆਪਣੇ 'ਤੇ ਖਰਚ ਕੀਤੀ ਜਾਣ ਵਾਲੀ ਰਕਮ ਦਾ ਅੰਦਾਜ਼ਾ ਹੋਵੇ। ਇਸ ਤੋਂ ਇਲਾਵਾ ਖੇਤੀਬਾੜੀ ਵਿਕਾਸ ਕਮਿਸ਼ਨ ਬਣਾਉਣ ਅਤੇ ਕਰਜ਼ਾ ਨਾ ਚੁਕਾਉਣ ਦੀ ਸੂਰਤ 'ਚ ਫੌਜਦਾਰੀ ਕੇਸ ਨਾ ਚਲਾਉਣ ਦਾ ਵੀ ਐਲਾਨ ਕੀਤਾ ਗਿਆ। ਪਰ ਦੂਜੇ ਪਾਸੇ ਅੰਤਰਿਮ ਬਜਟ 'ਚ ਕਿਸਾਨਾਂ ਨੂੰ 6,000 ਰੁਪਏ ਸਾਲਾਨਾ ਰਕਮ ਦੇਣ ਦਾ ਵਾਅਦਾ ਕਰ ਚੁੱਕੀ ਭਾਜਪਾ ਨੇ। ਛੋਟੇ ਕਿਸਾਨਾਂ ਨੂੰ ਪੈਨਸ਼ਨ ਦਾ ਐਲਾਨ ਕੀਤਾ, ਨਾਲ ਹੀ 1,00,000 ਰੁਪਏ ਤੱਕ ਦੇ ਖੇਤੀਬਾੜੀ ਦੇ ਕਰਜ਼ੇ ਨੂੰ 5 ਸਾਲ ਲਈ ਵਿਆਜ ਮੁਕਤ ਅਤੇ 2022 ਤੱਕ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਦਾ ਵਾਅਦਾ ਕੀਤਾ। ਗਰੀਬੀ ਖਤਮ ਕਰਨ ਲਈ ਕਾਂਗਰਸ ਨੇ ਨਿਆਂ ਯੋਜਨਾ ਦਾ ਐਲਾਨ ਕਰਕੇ ਗਰੀਬਾਂ ਨੂੰ ਆਪਣੇ ਮਨੋਰਥ ਪੱਤਰ ਦੇ ਕੇਂਦਰ 'ਚ ਰੱਖਿਆ। ਕਾਂਗਰਸ ਵੱਲੋਂ ਆਪਣੇ ਪ੍ਰਚਾਰ 'ਚ ਵੀ ਇਸ ਯੋਜਨਾ ਦੇ ਆਧਾਰ 'ਤੇ ਹੀ ਤਿਆਰ ਕੀਤਾ ਗਿਆ। ਅਤੇ ਨਿਆਂ ਯੋਜਨਾ ਦੇ ਤਹਿਤ ਪਾਰਟੀ ਦੇ ਦੇਸ਼ ਦੇ ਸਭ ਤੋਂ ਗਰੀਬ 5 ਕਰੋੜ ਪਰਿਵਾਰਾਂ ਨੂੰ 72,000 ਰੁਪਇਆ ਸਾਲਾਨਾ ਦੇਣ ਦਾ ਐਲਾਨ ਕੀਤਾ। ਨਾਲ ਹੀ ਮਨਰੇਗਾ 'ਚ 100 ਦੀ ਥਾਂ 'ਤੇ ਹੁਣ 150 ਦਿਨਾਂ ਦਾ ਰੁਜ਼ਗਾਰ ਦੇਣ ਦੀ ਵੀ ਗਰੰਟੀ ਦਾ ਵਾਅਦਾ ਕੀਤਾ ਗਿਆ। ਅਤੇ ਕਿਸਾਨ ਵੀਰੋ, ਅਤੇ ਪੰਜਾਬੀਓ, ਅਤੇ ਹੋਰ ਜਿੰਨੀਆਂ ਵੀ ਸਟੇਟਾਂ ਦੇ ਕਿਸਾਨ ਵੀਰ ਜਾਂ ਦੁਕਾਨਦਾਰ ਸੁਣ ਰਹੇ ਨੇ, ਇਹ ਦੋਸਤੋ ਅਸਲ ਦੇ ਵਿੱਚ ਅਸੀਂ ਤੁਹਾਨੂੰ ਜਿਹੜੀਆਂ ਦੋਨੇ ਪਾਰਟੀਆਂ ਨੇ ਵੱਡੀਆਂ ਦੇਸ਼ ਦੀਆਂ, BJP ਅਤੇ ਕਾਂਗਰਸ, ਉਹਨਾਂ ਦੇ ਚੋਣ ਮੈਨੀਫੈਸਟੋ ਜਿਹੜੇ ਨੇ ਉਹਨਾਂ ਦੀ ਡਿਟੇਲ ਦੇ ਰਹੇ ਹਾਂਗੇ। ਅਤੇ ਤੁਸੀਂ ਇਹ ਵਿਚਾਰ ਇਹ ਕਰਨਾ ਕਿ ਜਿਹੜੀਆਂ ਪਾਰਟੀਆਂ ਨੇ ਉਹ ਕਿਸ ਤਰ੍ਹਾਂ ਕਿਸਾਨ ਨੂੰ, ਦੁਕਾਨਦਾਰ ਨੂੰ, ਛੋਟਾ ਜਿਹੜਾ ਘੱਟ ਆਮਦਨ ਵਾਲੇ ਲੋਕ ਨੇ, ਉਹ ਸਿਰਫ ਇਹਨਾਂ ਵਾਸਤੇ ਇੱਕ ਵੋਟ ਬੈਂਕ ਤੋਂ ਵੱਧ ਕੇ ਕੁਛ ਨਹੀਂ। ਅਤੇ ਭਾਜਪਾ ਨੇ ਵੀ ਗਰੀਬੀ ਦੂਰ ਕਰਨ ਦੀ ਕਵਾਇਦ 'ਚ 2022 ਤੱਕ ਹਰ ਪਰਿਵਾਰ ਨੂੰ ਪੱਕਾ ਮਕਾਨ ਦੇਣ ਦਾ ਵਾਅਦਾ ਕੀਤਾ। ਇਸ ਤੋਂ ਇਲਾਵਾ ਹਰ ਪਰਿਵਾਰ ਲਈ ਰਸੋਈ ਗੈਸ ਕਨੈਕਸ਼ਨ, ਬਿਜਲੀ, ਪਾਣੀ ਮਾਫ਼, 80 ਕਰੋੜ ਲੋਕਾਂ ਨੂੰ 13 ਰੁਪਈਏ ਪ੍ਰਤੀ ਕਿਲੋ ਦੀ ਦਰ 'ਤੇ ਖੰਡ ਮੁਹੱਈਆ ਕਰਾਉਣ ਦਾ ਵੀ ਵਾਅਦਾ ਵੀ ਭਾਜਪਾ ਦੀ ਸੂਚੀ 'ਚ ਸ਼ਾਮਲ ਹੈ। ਅਤੇ ਕਾਂਗਰਸ ਨੇ ਜਿੱਥੇ ਬੇਰੁਜ਼ਗਾਰੀ ਲਈ ਕੇਂਦਰ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਉਂਦਿਆਂ ਮਾਰਚ 2020 ਤੱਕ ਖਾਲੀ ਪਈਆਂ 22 ਲੱਖ ਸਰਕਾਰੀ ਅਸਾਮੀਆਂ ਭਰਨ ਅਤੇ 10 ਲੱਖ ਨੌਜਵਾਨਾਂ ਨੂੰ ਗ੍ਰਾਮ ਪੰਚਾਇਤਾਂ 'ਚ ਨੌਕਰੀ ਦੇਣ ਦਾ ਵਾਅਦਾ ਕੀਤਾ, ਅਤੇ ਨਾਲ ਹੀ ਨਵਾਂ ਕਾਰੋਬਾਰ ਸ਼ੁਰੂ ਕਰਨ ਲਈ 3 ਸਾਲ ਤੱਕ ਕੋਈ ਇਜਾਜ਼ਤ ਲੈਣ ਦੀ ਜ਼ਰੂਰਤ ਨੂੰ ਵੀ ਖਤਮ ਕਰਨ ਦਾ ਐਲਾਨ ਕੀਤਾ। ਉੱਥੇ ਭਾਜਪਾ ਨੇ ਆਪਣੇ ਸੰਕਲਪ ਪੱਤਰ 'ਚ ਭਰਤੀਆਂ ਦੇ ਮੁੱਦੇ 'ਤੇ ਤਾਂ ਚੁੱਪ ਧਾਰ ਲਈ ਹੈ, ਪਰ 30 ਕਰੋੜ ਲੋਕਾਂ ਨੂੰ ਕਰਜ਼ਾ ਦੇਣ ਅਤੇ ਕਾਰੋਬਾਰੀਆਂ ਨੂੰ 50 ਲੱਖ ਤੱਕ ਦੇ ਕੁਲੈਕਟਰਲ ਕ੍ਰੈਡਿਟ ਲਈ ਨਵੀਂ ਯੋਜਨਾ ਲਿਆਉਣ ਦਾ ਵੀ ਐਲਾਨ ਕੀਤਾ। ਭਾਜਪਾ ਨੇ 22 ਚੈਂਪੀਅਨ ਸੈਕਟਰਾਂ ਦੀ ਪਹਿਚਾਣ ਕਰਕੇ ਰੁਜ਼ਗਾਰ ਦੇ ਹੋਰ ਮੌਕੇ ਪੈਦਾ ਕਰਨ ਦਾ ਵੀ ਵਾਅਦਾ ਕੀਤਾ।
ਦੇਸ਼ ਦੀਆਂ ਕੁੱਲ 48% ਵੋਟਰ ਔਰਤਾਂ ਨੂੰ ਲਵਾਉਣ ਲਈ ਦੋਵੇਂ ਪਾਰਟੀਆਂ ਨੇ ਵਿਧਾਨ ਸਭਾ ਲੋਕ ਸਭਾ 'ਚ 33% ਰਾਖਵੇਂ ਕਰਨ ਦੀ ਗੱਲ ਕੀਤੀ ਹੈ, ਜਦੋਂ ਕਿ ਭਾਰਤੀ ਜਨਤਾ ਪਾਰਟੀ ਨੇ 3 ਤਲਾਕ ਦੇ ਮੁੱਦੇ ਨੂੰ ਵੀ ਮਨੋਰਥ ਪੱਤਰ 'ਚ ਸ਼ਾਮਿਲ ਕਰਕੇ ਇਸ ਨੂੰ ਆਪਣਾ ਚੋਣ ਮੁੱਦਾ ਬਣਾਇਆ। ਆਜ਼ਾਦੀ ਤੋਂ ਬਾਅਦ ਤੋਂ ਹੀ ਸੰਵੇਦਨਸ਼ੀਲ ਰਿਹਾ ਕਸ਼ਮੀਰ ਦਾ ਮੁੱਦਾ, ਦੋਵਾਂ ਪਾਰਟੀਆਂ ਦੇ ਵਾਅਦਿਆਂ 'ਚ ਸ਼ਾਮਿਲ ਹੈ, ਹਾਲਾਂਕਿ ਦੋਹਾਂ ਵੱਲੋਂ ਇਸ ਸੰਬੰਧ 'ਚ ਰੁੱਖ ਬਿਲਕੁਲ ਉਲਟੇ, ਜਿੱਥੇ ਭਾਜਪਾ ਨੇ ਧਾਰਾ 370 ਅਤੇ 35A ਨੂੰ ਹਟਾਉਣ ਦਾ ਐਲਾਨ ਕੀਤਾ, ਉੱਥੇ ਕਾਂਗਰਸ ਨੇ ਗੱਲਬਾਤ ਸਮੱਸਿਆ ਦਾ ਹੱਲ ਕਰਨ ਦੀ ਨੀਤੀ ਦਾ ਰੁੱਖ ਦੁਹਰਾਇਆ ਅਤੇ ਨਾਲ ਹੀ ਹਥਿਆਰਬੰਦ ਬਲਾਂ ਨੂੰ ਵਿਸ਼ੇਸ਼ ਅਧਿਕਾਰ ਦੇਣ ਵਾਲੇ ਕਾਨੂੰਨ ਅਫਸਪਾ ਦੀ ਵੀ ਸਮੀਖਿਆ ਕਰਨ ਦਾ ਵਾਅਦਾ ਕੀਤਾ ਹੈ ਅਤੇ ਕਾਂਗਰਸ ਵੱਲੋਂ ਨਵਾਂ ਇੱਕ ਦਰ ਵਾਲਾ GST ਪੇਸ਼ ਕਰਨ ਦਾ ਵੀ ਵਾਅਦਾ ਕੀਤਾ ਗਿਆ। ਭਾਜਪਾ ਨੇ ਵੀ GST ਨੂੰ ਹੋਰ ਸੌਖਾ ਬਣਾਉਣ ਦਾ ਵਾਅਦਾ ਕੀਤਾ, ਪਰ ਦੋਵਾਂ ਪਾਰਟੀਆਂ ਨੇ ਇਸ ਸੰਬੰਧ 'ਚ ਬਹੁਤੀ ਤਸਵੀਰ ਸਾਹਮਣੇ ਨਹੀਂ ਲਿਆਂਦੀ, ਜਿੱਥੇ ਕਾਂਗਰਸ ਨੇ ਦੇਸ਼ ਧਰੋਹ ਦੀ ਧਾਰਾ 124A ਨੂੰ ਖਤਮ ਕਰਨ ਦਾ ਵਾਅਦਾ ਕੀਤਾ, ਉੱਥੇ ਭਾਜਪਾ ਨੇ ਯੂਨੀਫੋਰਮ ਸਿਵਲ ਕੋਡ ਲਿਆਉਣ ਅਤੇ ਸੰਵਿਧਾਨਕ ਦਾਇਰੇ ਅੰਦਰ ਰਾਮ ਮੰਦਰ ਦੀ ਉਸਾਰੀ ਦੀਆਂ ਸੰਭਾਵਨਾਵਾਂ ਤਲਾਸ਼ਣ ਨੂੰ ਆਪਣੀ ਤਰਜੀਹ ਕਰਾਰ ਦਿੱਤਾ। ਨੀਤੀ ਆਯੋਗ ਨੂੰ ਅਸਫਲ ਤਜਰਬਾ ਦੱਸਦਿਆਂ ਕਾਂਗਰਸ ਨੇ ਨਵੇਂ ਯੋਜਨਾ ਕਮਿਸ਼ਨ ਦੇ ਗਠਨ ਦਾ ਐਲਾਨ ਕੀਤਾ, ਜਦੋਂ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਨਵੇਂ ਕਮਿਸ਼ਨਾਂ ਵਜੋਂ ਰਾਸ਼ਟਰੀ ਵਪਾਰ ਕਮਿਸ਼ਨ ਅਤੇ ਜਲ ਸ਼ਕਤੀ ਕਮਿਸ਼ਨ ਦੇ ਗਠਨ ਦਾ ਵਾਅਦਾ ਕੀਤਾ ਗਿਆ। ਅਤੇ ਇਸੇ ਤਰ੍ਹਾਂ ਹੀ ਇਹ ਪਹਿਲਾ ਮੌਕਾ ਹੈ ਜਦੋਂ ਭਾਜਪਾ ਦੇ ਚੋਣ ਮਨੋਰਥ ਪੱਤਰ 'ਚ ਗਾਂ ਦਾ ਜ਼ਿਕਰ ਨਹੀਂ ਕੀਤਾ ਗਿਆ। ਹਾਲੇ ਤੱਕ 1984 ਤੋਂ ਲੈ ਕੇ 2014 ਤੱਕ ਭਾਰਤੀ ਜਨਤਾ ਪਾਰਟੀ ਨੇ 9 ਚੋਣ ਮਨੋਰਥ ਪੱਤਰਾਂ 'ਚ ਗਊ ਦੀ ਰੱਖਿਆ ਨੂੰ ਲੈ ਕੇ ਹਰ ਵਾਰੀ ਐਲਾਨ ਕੀਤਾ ਸੀ, ਅਤੇ ਕਾਂਗਰਸ ਵੱਲੋਂ GDP ਦਾ 6% ਸਿੱਖਿਆ 'ਤੇ ਖਰਚ ਕਰਨ ਦਾ ਹੀ ਵਾਅਦਾ ਕੀਤਾ ਗਿਆ, ਅਤੇ ਕਾਂਗਰਸ ਨੇ ਪ੍ਰਾਈਵੇਟ ਸਿਹਤ ਬੀਮਾ ਦੀ ਥਾਂ 'ਤੇ ਸਰਕਾਰੀ ਹਸਪਤਾਲਾਂ ਨੂੰ ਮਜ਼ਬੂਤ ਕਰਨ ਦਾ ਵਾਅਦਾ ਕੀਤਾ, ਜਦੋਂ ਕਿ ਭਾਜਪਾ ਵੱਲੋਂ 100 ਲੋਕਾਂ 'ਤੇ 1 ਡਾਕਟਰ ਦਾ ਅਨੁਪਾਤ ਲਿਆਉਣ ਅਤੇ 2022 ਤੱਕ ਦੇਸ਼ ਦੇ ਹਰ ਗਰੀਬ ਲਈ ਮੁੱਢਲੀ ਮੈਡੀਕਲ ਸਹੂਲਤਾਂ ਮੁਹੱਈਆ ਕਰਾਉਣ ਦਾ ਵਾਅਦਾ ਕੀਤਾ ਗਿਆ। ਪਰ ਕਿਸਾਨ ਵੀਰੋ, ਹੈਰਾਨੀ ਇਹ ਹੁੰਦੀ ਜਿੱਥੇ ਮੋਦੀ ਸਰਕਾਰ, ਜਿਹੜੀ ਮੌਜੂਦਾ ਸਰਕਾਰ ਦੀ ਆਪਾਂ ਗੱਲ ਕਰਾਂਗੇ, ਜਿਨ੍ਹਾਂ ਨੇ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਉਣ ਦੇ ਵਾਅਦੇ ਨਾਲ ਸੱਤਾ ਦੇ ਵਿੱਚ ਆਈ ਸੀ, ਅਤੇ ਉਹਨਾਂ ਨੇ ਇਸ ਚੋਣ ਮੈਨੀਫੈਸਟੋ ਦੇ ਵਿੱਚ ਵੀ ਉਸਦਾ ਜ਼ਿਕਰ ਤੱਕ ਨਹੀਂ ਕੀਤਾ ਹੈਗਾ, ਅਤੇ ਇਹ 45 ਪੰਨਿਆਂ ਦਾ ਇਹਨਾਂ ਨੇ ਚੋਣ ਮਨੋਰਥ ਪੱਤਰ ਜਾਰੀ ਕੀਤਾ, ਜਿਹੜਾ ਦੇਸ਼ ਦੇ ਪ੍ਰਮੁੱਖ ਅਖਬਾਰਾਂ ਦੇ ਵਿੱਚ ਪੂਰੀ ਡਿਟੇਲ ਨਾਲ ਵਿਸਥਾਰ ਨਾਲ ਮਤਲਬ ਕਿ ਦੱਸਿਆ ਗਿਆ। ਪਰ ਬੜੀ ਹੈਰਾਨੀ ਹੁੰਦੀ ਹੈਗੀ ਵੀ ਕਿਸਾਨਾਂ ਦੀ ਫਸਲਾਂ ਦਾ ਜਿਹੜਾ ਜਿਵੇਂ ਮੁੱਲ ਮਿਥੇ ਕਹਿੰਦੇ ਇਸ ਵਕਤ, ਜਿੱਥੇ ਜਿਹੜੀ ਸਰ੍ਹੋਂ ਦੀ ਕੀਮਤ ਜਿਹੜੀ ਉਹ 4200 ਰੁਪਈਏ ਘੱਟੋ ਘੱਟ ਜਿਹੜਾ ਸਮਰਥਨ ਮੁੱਲ ਹੈ, ਪਰ ਉਹ ਮੰਡੀਆਂ ਦੇ ਵਿੱਚ 3500 ਤੱਕ ਜਿਹੜੀ ਇਹ ਰੁੱਲ ਰਹੀ ਹੈ ਲਗਭਗ। ਅਤੇ ਇਸੇ ਤਰ੍ਹਾਂ ਹੀ ਹੋਰ ਫਸਲਾਂ ਜਿਹੜੀਆਂ ਨੇ, ਇੱਥੋਂ ਤੱਕ ਇੱਕ ਮਾਨਸਾ ਏਰੀਏ ਦੇ ਇੱਕ ਕਿਸਾਨ ਵੀਰ ਜਿਹੜਾ ਸੂਝਵਾਨ ਕਿਸਾਨ ਕਿਹਾ ਜਾਵੇਗਾ, ਉਹਨਾਂ ਨੇ ਇਹ ਵੀ ਕਿਹਾ ਵੀ ਜਿੱਥੇ ਸੈਂਟਰ ਸਰਕਾਰ ਜਾਂ ਨੀਤੀ ਆਯੋਗ ਜਿਹੜਾ ਉਹ ਬੜੀਆਂ ਖੁਸ਼ੀਆਂ ਮਨਾ ਰਿਹਾ ਕਿ ਇਸ ਵਾਰ ਕਣਕ ਦਾ ਝਾੜ ਵਧੇਰੇ ਹੋਵੇਗਾ, ਪਰ ਉਹਨਾਂ ਨੇ ਇਹ ਖਦਸ਼ਾ ਜ਼ਾਹਰ ਕੀਤਾ ਸੀ ਕਿ ਦੇਸ਼ ਦੇ ਬਹੁਤੇ ਭਾਗਾਂ ਦੇ ਵਿੱਚ ਜਿੱਥੇ ਘੱਟੋ ਘੱਟ ਸਮਰਥਨ ਮੁੱਲ ਨਹੀਂ, ਉੱਥੇ ਕਿਸਾਨਾਂ ਦੀ ਅੰਨੀ ਲੁੱਟ ਖਸੁੱਟ ਹੋਵੇਗੀ, ਅਤੇ ਵਾਧੂ ਅਨਾਜ ਦੇ ਕਾਰਨ ਜਿਹੜਾ ਨੌਣੇ ਪੌਣੇ ਭਾਅ ਦੇ ਉੱਪਰ ਜਿਹੜੀ ਇਹ ਫਸਲਾਂ ਜਿਹੜੀਆਂ ਖਰੀਦ ਲਈਆਂ ਜਾਣਗੀਆਂ, ਅਤੇ ਪੂਰੀ ਤਰ੍ਹਾਂ ਕਿਸਾਨ ਨੂੰ ਬਰਬਾਦ ਕੀਤਾ ਜਾਵੇਗਾ। ਸੋ ਕਿਸਾਨ ਵੀਰੋ, ਆਪਾਂ ਇੱਕਜੁੱਟ ਹੋਈਏ ਤਾਂ ਇਸ ਦਾ ਹੱਲ ਹੈ, ਅਤੇ ਦੂਸਰਾ ਆਪਾਂ ਜਿਹੜਾ ਬਾਜ਼ਾਰ ਦਾ ਕੋਈ ਵੀ ਸਮਾਨ ਹੈ ਉਸ ਨੂੰ ਖਰੀਦਣ ਤੋਂ ਸੰਕੋਚ ਕਰੀਏ, ਜਿਸ ਦੇ ਬਿਨਾਂ ਨਹੀਂ ਸਰਦਾ, ਸਿਰਫ ਉਸ ਨੂੰ ਖਰੀਦੀਏ, ਹੋਰ ਆਪਣੇ ਕੋਲ ਕੋਈ ਚਾਰਾ ਨਹੀਂ ਬਚਣ ਦਾ। ਸੋ ਦਿਓ ਇਜਾਜ਼ਤ ਦੋਸਤੋ, ਜਿਉਂਦੇ ਵੱਸਦੇ ਰਹੋ।